بسم اللہ الرحمن الرحیم۔ ناظرین کرام، السلام علیکم۔ میں فیاض بزمی للہ جہاں باز یوٹیوب چینل دی طرفوں تواڈی خدمت دے وچ حاضر ہاں۔ تے اج میں موجود ہاں جناب پیر سید صدر علی شاہ بخاری المعروف کاکیاں والی سرکار دے آستانے عالیہ تے، اور اس ٹائم میرے نال مہمانان گرامی موجود ہن، اور اج ساڈے جڑے خصوصی مہمان ہن جناب ملک زمد عباس میسم صاحب بھلوال تو تشریف لے آئے، اور انہاں دا تعلق ادبی دنیا دے نال ہے۔ پنجابی ادب دے ایک بہت ہی اچھے شاعرن، خوبصورت پنجابی شاعر۔ میرا تعلق انہاں نال ریڈیو دی وجہ تو بنیا، اے ایف ایم ریڈیو بھلوال تو، آواز ایف ایم ریڈیو بھلوال تو ایک پنجابی ادبی پروگرام کردے ہیں ہفتہ وار ایف ایم 104، اس دے ذریعے میرا انہاں نال رابطہ ہویا۔ اج میں انہاں دعوت دیتی، انہاں دی محبت تے تشریف آیا ہے، تے میں ملک صاحب دا شکریہ ادا کرن نال ملک صاحب گزارش کرساں کہ اپنا تعارف کرواؤن دے نال تسیں کوئی اپنے خوبصورت کلام تو بھی سن مستفید کرو۔ محترم ملک صاحب، میں ویلکم کردا جناب تشریف لیا، اور میں جناب گزارش کرنا کہ اپنا مزید تسی تعارف کرو اور نسان کو اپنا خوبصورت کلام۔ بسم اللہ الرحمن الرحیم۔ جانباز چینل للہ چینل، جانباز للہ چینل دے میں بہت مشکور ہوں جناب۔ اسی اپنے بھائی نا فیاض بزمی صاحب نا بطر صاحب دے جنہ نے سن وائٹ کیتا ہے تھے، تے ناظرین اسی پہلے ایف ایم 104 آواز بلوال تے میں بطور کمپیئر اور شاعر میسم ادبی سنگت دے حوالے نال ایک پنجابی شاعر اسی پروگرام کردے ہاں جڑا ہر بدھ نوں منعقد ہوندا ہے دنے 2 تو لے کے 4 بجے تک۔ اُدھے مختلف شعرا کرام جڑے انہاں نوں اسی انوائٹ کردے ہاں، انہاں دا مکمل تعارف کراندے ہاں، انہاں دا کلام سندے ہاں، اور تہاڈی جناب بلند تر سماعتاں تک اسی پہنچاندے ہاں۔ میرا تعلق بلوال دے نال ہے، اور میں مرحوم مار غلام محمد درد پنجابی دے بے تاج بادشاہ شہنشاہ پنجابی ادب، انہاں دا میں شاگرد ہاں، اور اج دے ساڈے اس پروگرام دے وچ میرے نال میرے استاد بھائی جناب حاجی حسنین محمود حسنین صاحب، یہ بھی مار غلام محمد درد صاحب دے بڑے پرانے شاگرد نے اور بڑے پیار کرن والے شاگرد نے۔ انہاں دے نال موجود ہیں جناب محمد یار ثاقب صاحب، یہ بھی درد صاحب دے شاگرد نے، سالم تو تشریف لین اج دے ساڈے اس جاں باز للہ یوٹیوب چینل دے وچ۔ اسی انہاں دی خوش آمدید ویلکم آدھے ہیں جی۔ اور ہن جناب سرفراز اپنا بھائی فیاض بزمی صاحب دے حکم دی تعمیل کردے ہیں ایک دو شعر، اور اسی اج جس جگہ تے موجود ہاں ناظرین، اے جگہ ہے جناب سید بابا سید صفدر علی شاہ صاحب آل معروف بابا کاکیاں والا سرکار للہ شریف دے وچ اسی بیٹھے ہیں جناب۔ تے ہن جناب ایک دو جڑے نے جناب وہ تہاڈی شعر تہاڈی نظر دے وچ۔ سکلین دی بندگی دا خلاصہ حسین ہے، سکلین دی بندگی دا خلاصہ حسین ہے، سردار الانبیاء دا نواسا حسین ہے، اور میسم دو جہاں وچ گناہگاراں دے واسطے در اصل بخشش دا دلاسا حسین ہے۔ اور ساڈے نال اج دے ساڈے پروگرام دے وچ جناب ساڈے بھائی پنجابی شاعر للہ تو جناب تشریف لین بھائی شباز صاحب، اسی انہاں نوں وی کندوال تو جناب اسی انہاں نوں وی اپنے پروگرام وچ ویلکم آندے ہاں۔ دوستو دو چار جڑا نا نصیحت آموز دوڑے بزمی صاحب کے، سارے لگدے ہوندے نہیں بختاں تائیں وقتاں دا پارو کوئی نہیں، سارے لگدے ہوندے نہیں بختاں تائیں وقتاں دا پارو کوئی نہیں، کوٹھے پیار دے ڈھان نو سہوت دن اج یار اسارو کوئی نہیں، اور سارے می سمجھان دے دشمن ہن ہووے ہک جند وارو کوئی نہیں، سپ لڑن تے وت وی بچ نکلیندا اے بیلی لڑن تے دارو کوئی نہیں۔ بہت مہربانی جناب، بہت شکریہ جی، مہربانی جناب بزمی صاحب دا حکم ہے جی۔ سارے لگدے ہوندے نہیں بختاں تائیں وقتاں دا پارو کوئی نہیں، کوٹھے پیار دے ڈھان نو سہوت دن اج یار اسارو کوئی نہیں،
ਔਰ ਸਾਰੇ ਮੀਸਮ ਜਾਨ ਦੇ ਦੁਸ਼ਮਣ ਹਿੰਨ ਹੋਵੇ ਹਿਕ ਜਿੰਦਵਾਰੂ ਕੋਈ ਨਹੀਂ ਸਭ ਲੜਨ ਤਾਂ ਵੱਤ ਵੀ ਬਚ ਨਿਕਲੀਂਦਾ ਹੈ ਬੇਲੀ ਲੜਨ ਤਾਂ ਦਾਰੂ ਕੋਈ ਨਹੀਂ। ਔਰ ਜਨਾਬ ਮੇਰੇ ਭਾਈ ਹਾਜੀ ਹਸਨੈਨ ਮਹਿਮੂਦ ਹਸਨੈਨ ਸਾਹਿਬ ਕਿ ਬਾਹ ਨੱਪ ਕੇ ਰਾਠ ਛੁੜੇਂਦੇ ਨਹੀਂ ਕਿਉਂ ਜੋ ਰਾਠ ਤਾਂ ਹੁੰਦੇ ਨੇ ਰਾਠੇ ਬਾਹ ਨੱਪ ਕੇ ਰਾਠ ਛੁੜੇਂਦੇ ਨਹੀਂ ਕਿਉਂ ਜੋ ਰਾਠ ਤਾਂ ਹੁੰਦੇ ਨੇ ਰਾਠੇ ਭਾਵੇਂ ਉੱਜੜ ਵੰਜਣ ਤਾਂ ਵੀ ਰੱਖਦੇ ਹਨ ਸਾਰੇ ਮੁਲਕ ਤੋਂ ਵੱਖਰੀ ਠਾਠ ਹੈ ਔਰ ਬੁਸ ਦਿੱਲੀ ਕਰਨ ਗੁਨਾਹ ਸਮਝੇਂਦੇ ਨੇ ਦੁਸ਼ਮਣ ਦੀ ਵੇਖ ਕੇ ਹਾਠ ਹੈ ਅਸਮੀ ਸਮ ਅੱਜ ਤਾਈਂ ਨਹੀਂ ਸੁਣਿਆ ਖਜੀਆਂ ਦਾ ਚੜਦਾ ਕਾਠ ਹੈ ਅਸਮੀ ਸਮ ਅੱਜ ਤਾਈਂ ਨਹੀਂ ਸੁਣਿਆ ਖਜੀਆਂ ਦਾ ਚੜਦਾ ਕਾਠ ਹੈ ਔਰ ਇੱਕ ਲੱਗਦੇ ਨੇ ਆਖਿਆ ਕਿ ਤੁਸਾਂ ਕਰ ਲਈ ਮਰਜ਼ੀ ਦਿਲ ਆਪਣੇ ਦੀ ਸਾਡੇ ਬਾਰੇ ਕੁਝ ਸੁੱਚੇ ਹੋਏ ਨਾ ਮੁਹੰਮਦ ਯਾਰ ਸਾਕਿਬ ਸਾਹਿਬ ਤੁਸਾਂ ਕਰ ਲਈ ਮਰਜ਼ੀ ਦਿਲ ਆਪਣੇ ਦੀ ਸਾਡੇ ਬਾਰੇ ਕੁਝ ਸੁੱਚੇ ਹੋਏ ਨਾ ਬੇਲੋਸ ਸਾਡੀ ਖਿਦਮਤ ਦਾ ਉੱਕਾ ਕੱਖ ਵੀ ਮੁੱਲ ਗਤੇ ਹੋਏ ਨਾ ਤੇ ਤੁਹਾਡਾ ਦਿਲ ਵੀ ਮੀਸਮ ਪੱਥਰ ਦਾ ਦਿਲ ਹਾ ਪਿੱਛਾ ਹਟਣ ਦੀ ਸ਼ਿਕ ਰੱਖੀ ਹੋਏ ਨਾ ਭਲਾ ਜਿੰਦਾ ਹੈ ਜਾਂ ਮਰ ਗਿਆ ਹੈ ਕਾਈ ਖਬਰ ਵੀ ਆਣ ਲਈ ਹੋਏ ਨਾ ਮਿਹਰਬਾਨੀ ਮਿਹਰਬਾਨੀ ਜਨਾਬ ਭਾਈ ਸ਼ਬਾਜ਼ ਸਾਹਿਬ ਦੋ ਕਮੇ ਜਨਾਬ ਮੁਹੰਮਦ ਯਾਰ ਸਾਹਿਬ ਸਾਹਿਬ ਦਾ ਕਿ ਤੁਸੀਂ ਦਿਲ ਆਪਣੇ ਦੀ ਸਾਡੇ ਬਾਰੇ ਕੁਝ ਸੁੱਚੇ ਹੋਏ ਨਾ ਬੇਲੋਸ ਸਾਡੀ ਖਿਦਮਤ ਦਾ ਕੱਖ ਵੀ ਮੁੱਲ ਗਤੇ ਹੋਏ ਨਾ ਔਰ ਦਿਲ ਵੀ ਮੀਸਮ ਪੱਥਰ ਦਾ ਦਿਲ ਹਾ ਪਿੱਛਾ ਹਟਣ ਦੀ ਸ਼ਿਕ ਰੱਖੀ ਹੋਏ ਨਾ ਬਲ ਜਿੰਦਾ ਹੈ ਜਾਂ ਮਰ ਗਿਆ ਹੈ ਕਈ ਖਬਰ ਵੀ ਆਣ ਲਈ ਹੋਏ ਨਾ ਔਰ ਇੱਕ ਦੋੜਾ ਜਨਾਬ ਮੈਂ ਚਾਹੁੰਦਾ ਸਾਡੇ ਕਸ਼ਮੀਰ ਸਾਡੇ ਸ਼ਹਿਰ ਅੱਗ ਸੀ ਮਤਲਬ ਉਹਦੇ ਵਾਸਤੇ ਵੀ ਹੋਣਾ ਚਾਹੀਦਾ ਹੈ ਕਿ ਹਾਲਾਤ ਜਿਹੜਾ ਬੇਵਸ ਹੈ ਉਸ ਸ਼ੋਦੇ ਵੀਰ ਦੀ ਸੁਣ ਲੈ ਹਾਲਾਤ ਜਿਹੜਾ ਬੇਵਸ ਹੈ ਉਸ ਸ਼ੋਦੇ ਵੀਰ ਦੀ ਸੁਣ ਲੈ ਜਿਹਦੀ ਮੀਸਮ ਇੱਜ਼ਤ ਨਿਲਾਮ ਹੋ ਗਈ ਬੇਕਸ ਹਮਸ਼ੀਰ ਦੀ ਸੁਣ ਲੈ ਔਰ ਜਿੱਥੇ ਮੀਸਮ ਕਤਲ ਜਿੱਥੇ ਮੁਸਲਿਮ ਕਤਲ ਪੈਨੇ ਹੁੰਦੇ ਨੇ ਜਿੱਥੇ ਮੁਸਲਿਮ ਕਤਲ ਪੈਨੇ ਹੁੰਦੇ ਨੇ ਮਜ਼ਲੂਮ ਜਾਗੀਰ ਦੀ ਸੁਣ ਲੈ ਮੇਰਾ ਮਾਲਿਕ ਵਾਸਤੇ ਹੀ ਬਾਰਾਂ ਦਾ ਤੋੜੇ ਹੁਣ ਕਸ਼ਮੀਰ ਦੀ ਸੁਣ ਲੈ ਮੇਰਾ ਮਾਲਿਕ ਵਾਸਤੇ ਹੀ ਬਾਰਾਂ ਦਾ ਤੋੜੇ ਹੁਣ ਕਸ਼ਮੀਰ ਦੀ ਸੁਣ ਲੈ ਔਰ ਜਨਾਬ ਦੇ ਸਾਡੇ ਦੋਸਤ ਅਹਬਾਬ ਜਨਾਬ ਉਹਨਾਂ ਦੀ ਨਜ਼ਰ ਵੀ ਹੋਣਾ ਚਾਹੀਦਾ ਕਿ ਮੌਕਾ ਬਣਿਆ ਹੀ ਨਹੀਂ ਹੰਝੇ ਦੋਵਾਂ ਘਰਾਂ ਦੀ ਸਾਰੀ ਉਮਰ ਜੁਦਾਈਆਂ 'ਚ ਨਿਭ ਗਈ ਮੌਕਾ ਭਾਈ ਸ਼ਬਾਜ਼ ਮੌਕਾ ਬਣਿਆ ਹੀ ਨਹੀਂ ਹੰਝੇ ਦੋਵਾਂ ਘਰਾਂ ਦੀ ਸਾਰੀ ਉਮਰ ਜੁਦਾਈਆਂ 'ਚ ਨਿਭ ਗਈ ਮੇਰੀ ਗੁਜ਼ਰੀ ਮਿੰਤਾਂ ਤਰਲਿਆਂ ਵਿੱਚ ਉਹਦੀ ਚੰਨ ਵਿੜਿਆਈਆਂ 'ਚ ਨਿਭ ਗਈ ਔਰ ਉਸ ਗੱਲ ਗੱਲ 'ਤੇ ਇਲਜ਼ਾਮ ਚਲਾਉਣੇ ਮੇਰੀ ਸਿਦਕ ਸਫਾਈਆਂ 'ਚ ਨਿਭ ਗਈ ਇੱਕ ਡਹੀ ਆਈ ਮੀ ਸਮ ਰੋ ਪਿੱਟ ਕੇ ਉਹ ਵੀ ਰਾਤ ਲੜਾਈਆਂ 'ਚ ਨਿਭ ਗਈ ਇੱਕ ਡਹੀ ਆਈ ਮੀ ਸਮ ਰੋ ਪਿੱਟ ਕੇ ਉਹ ਵੀ ਰਾਤ ਲੜਾਈਆਂ 'ਚ ਨਿਭ ਗਈ ਇਹ ਹੁਣ ਦੋੜਾ ਜਿਹੜਾ ਜਨਾਬ ਇਹ ਸ਼ੁਰਾ ਦੀ ਨਜ਼ਰ ਹੈ ਬਿਲਖਸੂਸ ਕਾਫੀ ਦੇ ਤਵੱਜੋ ਕਿ ਸਾਡੇ ਨਾਂ ਤੂੰ ਅੱਜ ਵਧੇ ਸੜਦੇ ਹਨ ਸਾਡੇ ਦਿਲ ਦੇ ਸ਼ਹਿਰ ਦੇ ਸੇਠ ਹੈ ਬਜ਼ਮੀ ਸਾਹਿਬ ਸਾਡੇ ਨਾਂ ਤੂੰ ਅੱਜ ਵਧੇ ਸੜਦੇ ਹਨ ਸਾਡੇ ਦਿਲ ਦੇ ਸ਼ਹਿਰ ਦੇ ਸੇਠ ਹੈ ਜਿਹਦੀ ਖਾਤਿਰ ਚਾਹ ਕੁਰਬਾਨ ਕੀਤੇ ਅਸਲ ਲੱਗਦੇ 263 ਹੈ ਔਰ ਜਿਨ੍ਹਾਂ ਸਾਡੀਆਂ ਖੁਸ਼ੀਆਂ ਰੱਖੀਆਂ ਹਨ ਸਦਾ ਮੀਸਮ ਪੈਰਾਂ ਹੇਠੇ ਅੱਗੇ ਭੋ ਵੀ ਰੋਂਦਿਆਂ ਗੁਜ਼ਰ ਗਿਆ ਇੰਜ ਰੋਂਦਿਆਂ ਨਿਵਸੀ ਜੇ ਹੈ ਬਹੁਤ ਮਾਨੀ ਜਨਾਬ ਬਹੁਤ ਸ਼ੁਕਰੀਆ ਔਰ ਹੇਗੋੜਾ ਜਨਾਬ ਮੈਂ ਭਾਈ ਅਤਰ ਸਾਹਿਬ ਦੀ ਨਜ਼ਰ ਕਰਸਾਂ ਤਵੱਜੋ ਜਨਾਬ ਕਿ ਜਿਹੜੀ ਦਿੱਤੀ ਆਈ ਆ ਵਕਤ ਜ਼ਵਾਲ ਦੇ ਵਿੱਚ ਉਹ ਚੰਨ ਇਮਦਾਦ ਵੀ ਲੈਵਾਂ ਜ ਸਾਕਿਬ ਸਾਹਿਬ ਜਿਹੜੀ ਦਿੱਤੀ ਆਈ ਆ ਵਕਤ ਜ਼ਵਾਲ ਦੇ ਵਿੱਚ ਮੇਰਾ ਚੰਨ ਇਮਦਾਦ ਵੀ ਲੈਵਾਂ ਜ ਚੰਗੇ ਦਿੱਤੇ ਨੀ ਭਾਰੇ ਸੰਗਿਆਂ ਤੇ ਆ ਭਜਿਆ ਦਾਦ ਵੀ ਲੈਵਾਂ ਜ ਤੇ ਤੇਰੇ ਸੰਗ 'ਚ ਗੁਜ਼ਰੇ ਮਾਜ਼ੀ ਦੀ ਸ਼ਬਾਜ਼ ਬਾਈ ਤੇਰੇ ਸੰਗ 'ਚ ਗੁਜ਼ਰੇ ਮਾਜ਼ੀ ਦੀ ਕੁੱਲ ਹੁਮ ਜੈਦਾਦ ਵੀ ਲੈਵਾਂ ਮੈਥੋਂ ਦਿਲ ਜੇ ਆਪਣਾ
ਖਸ ਲਿਆ ਹੀ ਆਇਆ ਆਪਣੀ ਯਾਦ ਵੀ ਲੈਵਾ ਮੈਥੋਂ ਦਿਲ ਜੇ ਮੀਸਮ ਖਸ ਲਿਆ ਹੀ ਆਇਆ ਆਪਣੀ ਯਾਦ ਵੀ ਲੈਵਾ ਔਰ ਜਨਾਬ ਵੰਗਾ ਸ਼ੌਕ ਤੂੰ ਸੱਜਣ ਚੜਾਈਆਂ ਨੀ ਹੁਣ ਨਿਤ ਛਿੜਕਾ ਤੂੰ ਚਸ ਲੈ ਵੰਗਾ ਸ਼ੌਕ ਤੂੰ ਸੱਜਣ ਚੜਾਈਆਂ ਨੀ ਹੁਣ ਨਿਤ ਛਿੜਕਾ ਤੂੰ ਚਸ ਲੈ ਔਰ ਡਕ ਅਥਰੂ ਆਪਣੀਆਂ ਅੱਖੀਆਂ ਚੂ ਲੈ ਨੀਰ ਸੁਕਾ ਤੂੰ ਚਸ ਲੈ ਔਰ ਹਾਲਾਤ ਮੁਤਾਬਿਕ ਫੈਸਲਾ ਕਰ ਨਾ ਮੂਲ ਵਜਾ ਤੂੰ ਚਸ ਲੈ ਔਖੇ ਵੇਲੇ ਮੀਸਮ ਆਵੇਂ ਦਿਨ ਉਕਨਾ ਘਬਰਾ ਤੂੰ ਚਸ ਲੈ ਔਰ ਮੈਂ ਨੌਕਰ ਤੇਰੀਆਂ ਜੁੱਤੀਆਂ ਦਾ ਮੈਥੋਂ ਤੂੰ ਭਾਈਵਾਲ ਨਾ ਰੁੱਸੀ ਮੈਂ ਮੀਸਮ ਬਹੁ ਕਮਜ਼ੋਰ ਹਿਮੂ ਸ਼ਾਹ ਜ਼ੋਰ ਹਿਮਤਾਲ ਨਾ ਰੁੱਸੀ ਤੇ ਭਾਵੇਂ ਨਿਤ ਪਿਆ ਕਰ ਮੇਰੇ ਜਜ਼ਬਿਆਂ ਨੂੰ ਮੇਰਾ ਚੰਨ ਪਾ ਮਾਲ ਨਾ ਰੁੱਸੀ ਤੂੰ ਰੁੱਸ ਪਿਆ ਨਾਲ ਜ਼ਮਾਨੇ ਦੇ ਕਦੀ ਮੇਰੇ ਨਾਲ ਤੂੰ ਰੁੱਸ ਪਿਆ ਨਾਲ ਜ਼ਮਾਨੇ ਦੇ ਕਦੀ ਮੇਰੇ ਨਾਲ ਨਾ ਰੁੱਸੀ ਔਰ ਦੇਂਦਾ ਰੱਬ ਤੌਫੀਕ ਤਾਂ ਅੱਖੀਆਂ ਤੇ ਤੈਨ ਸਜਣਾ ਚਾੜ ਬਹਾਈਆਂ ਅਤਰ ਸਾਹਿਬ ਲੈ ਖਾਲਿਸ ਅਰਕ ਗੁਲਾਬਾਂ ਦਾ ਤੇਰੇ ਸੋਹਣੇ ਪੈਰ ਧੁਆਈਆਂ ਮਿਹਰਬਾਨੀ ਸਾਕਿਬ ਸਾਹਿਬ ਜਨਾਬ ਹਾਜੀ ਜਸਨੈਨ ਸਾਹਿਬ ਬਹੁਤ ਸ਼ੁਕਰੀਆ ਦੇਂਦਾ ਰੱਬ ਤੌਫੀਕ ਤਾਂ ਅੱਖੀਆਂ ਤੇ ਤੈਨ ਸਜਣਾ ਚਾੜ ਬਹਾਈਆਂ ਲੈ ਖਾਲਿਸ ਅਰਕ ਗੁਲਾਬਾਂ ਦਾ ਤੇਰੇ ਸੋਹਣੇ ਪੈਰ ਧੁਆਈਆਂ ਔਰ ਮੁੱਲ ਲੈ ਕੇ ਤੇਰੇ ਆ ਘਾਟਿਆਂ ਨੂੰ ਨਫੇ ਤੋਇਆਂ ਦੇ ਨਾਵੇ ਲਾਈਆਂ ਵਧੇ ਮੀਸਮ ਲੋਕ ਮਿਸਾਲਾਂ ਦਿੰਦੇ ਉਕਾਂ ਦੇ ਨਾਜ਼ ਉਠਾਈਆਂ ਬਹੁਤ ਮਿਹਰਬਾਨੀ ਜਨਾਬ ਭਾਈ ਸ਼ਬਾਜ਼ ਦਾ ਹੁਕਮ ਹੈ ਜੀ ਬਹੁਤ ਮਿਹਰਬਾਨੀ ਜਨਾਬ ਤਵੱਜੋ ਸਾਡੇ ਦੋਸਤ ਨਵੇਂ ਆਏ ਨਾਸਿਰ ਨਾਸਿਰ ਜੀ ਨਾਸਿਰ ਸਾਹਿਬ ਤਸ਼ਰੀਫ ਲੈ ਆਏ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਿ ਦੇਂਦਾ ਰੱਬ ਤੌਫੀਕ ਤਾਂ ਅੱਖੀਆਂ ਤੇ ਤੈਨ ਸਜਣਾ ਚਾੜ ਬਹਾਈਆਂ ਲੈ ਖਾਲਿਸ ਅਰਕ ਗੁਲਾਬਾਂ ਦਾ ਤੇਰੇ ਸੋਹਣੇ ਪੈਰ ਧੁਆਈਆਂ ਔਰ ਮੁੱਲ ਲੈ ਕੇ ਤੇਰਿਆਂ ਘਾਟਿਆਂ ਨੂੰ ਨਫੇ ਤੋਇਆਂ ਦੇ ਨਾਵੇਂ ਲਾਈਆਂ ਵਧੇ ਮੀਸਮ ਲੋਕ ਮਿਸਾਲਾਂ ਦਿੰਦੇ ਉਕਾਂ ਇੰਜ ਦੇ ਨਾਜ਼ ਉਠਾਈਆਂ ਔਰ ਤੂੰ ਸੱਜਣ ਤਾਂ ਵਸਦੀ ਨਗਰੀ ਦੇ ਨਾਸਿਰ ਸਾਹਿਬ ਤੁਹਾਡੀ ਨਜ਼ਰ ਦੌੜਾ ਕਿ ਤੂੰ ਸੱਜਣ ਤਾਂ ਵਸਦੀ ਨਗਰੀ ਦੇ ਅਕਬਰ ਸੁਲਤਾਨ ਤੂੰ ਮੰਗਾਂ ਏ ਸਭੇ ਕਸਮਾਂ ਕੌਲ ਕਰਾਰਾਂ ਤੇ ਹਰ ਐਦ ਪੈਮਾਨ ਤੂੰ ਮੰਗਾਂ ਏ ਤੂੰ ਮੰਗਾਂ ਏ ਢੇਰ ਸਲੀਮ ਕੋਲੋਂ ਨਾਲੇ ਨੂਰ ਜਹਾਨ ਤੂੰ ਮੰਗਾਂ ਏ ਤੂੰ ਏ ਮੀਸਮ ਜਿੰਦ ਤੇ ਜਾਨ ਮੇਰੀ ਪੂਰੇ ਪਾਕਿਸਤਾਨ ਤੂੰ ਮੰਗਾਂ ਏ ਤੂੰ ਏ ਮੀਸਮ ਜਿੰਦ ਤੇ ਜਾਨ ਮੇਰੀ ਪੂਰੇ ਪਾਕਿਸਤਾਨ ਤੂੰ ਮੰਗਾਂ ਏ ਦੌੜੇ ਜਨਾਬ ਕਿ ਸਿਰ ਨਹੀਂ ਪਿਆ ਛੁੱਟਦਾ ਸਿਰ ਗਿਆ ਤੂੰ ਦੁੱਖ ਇੰਜ ਹੋ ਗਏ ਹਿੰ ਨੱਥੀ ਸਿਰ ਨਹੀਂ ਪਿਆ ਛੁੱਟਦਾ ਸਿਰ ਗਿਆ ਤੂੰ ਦੁੱਖ ਇੰਜ ਹੋ ਗਏ ਹਿੰ ਨੱਥੀ ਰਿਹਾ ਕੋਈ ਨਹੀਂ ਕਾਬੂ ਹਜੂਆਂ ਤੇ ਲੁੜ ਪਾਉਂਦੇ ਨੇ ਗੱਲੀ ਕੱਥੀ ਔਰ ਤੁਹਾਡੇ ਮੀਸਮ ਤਰਲੇ ਸੈ ਕੀਤੇ ਸੈ ਟੋਰ ਲਿਆਂਦਿਨ ਸੱਥੀ ਸਾਡੀ ਮੌਤ ਸਿਰਾਂ ਦੀਓ ਆ ਗਈ ਏ ਤੁਹਾਡੀ ਅੱਜ ਨਹੀਂ ਕਾਵੜ ਲੱਥੀ ਸਾਡੀ ਮੌਤ ਸਿਰਾਂ ਦੀਓ ਆ ਗਈ ਹੈ ਤੁਹਾਡੀ ਅੱਜ ਨਹੀਂ ਕਾਵੜ ਲੱਥੀ ਆਖਰੀ ਦੌੜਾ ਜਨਾਬ ਬਾਈ ਦਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਬਾਈ ਅਤਰ ਸਾਹਿਬ ਜਾਂਬਾਜ਼ ਲੀਲਾ ਜਾਂਬਾਜ਼ ਜਨਾਬ ਯੂਟਿਊਬ ਚੈਨਲ ਉਹਨਾਂ ਦੀ ਨਜ਼ਰ ਦੌੜਾ ਹੈ ਕਿ ਤੱਕੋ ਹਾਲਤ ਅੱਜ ਦਿਆਂ ਲੱਗਦਿਆਂ ਦੀ ਨਾਸਿਰ ਬਾਈ ਤੱਕੋ ਹਾਲਤ ਅੱਜ ਦਿਆਂ ਲੱਗਦਿਆਂ ਦੀ ਦੁੱਖ ਸੁਣ ਕੇ ਤੰਜ਼ ਕਰੇਂਦੇ ਨ ਤੱਕੋ ਹਾਲਤ ਅੱਜ ਦਿਆਂ ਲੱਗਦਿਆਂ ਦੀ ਦੁੱਖ ਸੁਣ ਕੇ ਤੰਜ਼ ਕਰੇਂਦੇ ਨ ਪਹਿਲੇ ਆਪਣਾ ਬਣ ਕੇ ਪੁੱਛ ਲੈਂਦੇ ਨ ਵੱਤ ਮੇੜਿਆਂ ਨਾਲ ਪੁਰੇਂਦੇ ਨ ਪਹਿਲੇ ਆਪਣਾ ਬਣ ਕੇ ਪੁੱਛ ਲੈਂਦੇ ਨ ਵੱਤ ਮੇੜਿਆਂ ਨਾਲ ਪੁਰੇਂਦੇ ਨ ਔਰ ਮਜਬੂਰ ਦੀਆਂ ਮਜਬੂਰੀਆਂ ਤੋਂ ਸਾਕਿਬ ਸਾਹਿਬ ਮਜਬੂਰ ਦੀਆਂ ਮਜਬੂਰੀਆਂ ਤੋਂ